ਰੈਫਿਊਜੀਅਨਸ ਨੇ ਫੜ ਕੇ ਸਾਨੂੰ ਇਹ ਤਿੰਨ ਬੰਦੇ ਹਵਾਲੇ ਕੀਤੇ ਸੀ ਜੀ। ਇਹਨਾਂ ਕੋਲ ਇੱਕ ਕੈਂਟਰ ਜਿਹੜਾ ਉਹ ਮਿਲਿਆ ਜੀ, ਜਿਹਦੇ ਵਿੱਚ ਤਕਰੀਬਨ 11 ਗਾਵਾਂ ਸੀਗੀਆਂ ਜੀ। ਹੁਣ ਤੱਕ ਦਾ ਜਿਹੜਾ ਡਿਸਪੋਜ਼ਲ ਹੈ ਜੀ ਲੈ ਕੇ ਜਾ ਸਕੇ ਮਹਾਰਾਸ਼ਟਰ ਵਿੱਚ ਲੈ ਕੇ ਜਾਂਦੇ ਨੇ ਜੀ ਅੱਗੇ, ਬਾਕੀ ਅੰਦਰ ਮਾਂਡ ਨੇ ਸਾਡੇ ਕੋਲ ਜਦੋਂ ਅਸੀਂ ਅਗਲੀ ਪੁੱਛਗਿੱਛ ਕਰਾਂਗੇ ਬਾਕੀ ਗੱਲਬਾਤ ਸਾਹਮਣੇ। सर जे तीन बंदे फड़े है जे गावां वेच रहे सी, ये की इन्हां दा कारोबार जी, कदों गिरफ्तार कीता इन्हां नूं, की बरामद होया? कल जैन जी कल साडे कोल इनफॉर्मेशन आई सी जी, सिविलियंस ने फड़ के सानूं तीन बंदे हवाले कीते सीगे। इन्हां कोल इक कैंटर जिहड़ा उह मिलिया जी, जिहदे विच तकरीबन 11 गावां सीगियां जी, ते उहदे तहत इन्हां ते 223 बड़ा मुकदमा जिहड़ा अलग तों दर्ज कर दिता गया ते इनवेस्टिगेशन शुरू कर दित्ती गई। इह जिहड़े फड़े गए बंदे इन्हां दे की नाम है, की पछाण है, कित्थों दे नाल है जी? इह इक हरविंदर है जी, जिहड़ा ओनर है कैंटर दा जी, सीड फार्म दा रहण वाला है जी। दूजा ब्रिजमोहन है जी, जो ड्राइवर है जी, ते नाल इन्हां दे हैल्पर है जी कृष्णपाल सिंह जी। इह माल कित्थे लै के जांदे, कित्थों लद्दिआ इन्हां माल, किवें काबू होया? हुण तक दा जिहड़ा डिस्पोजल है जी लै के जा सके महाराष्ट्र विच लै के जांदे ने जी अगे, बाकी अंडर रिमांड ने साडे कोल, जदों असीं अगली पुछगिछ करांगे बाकी गल्लबात सामणे आउगी। जो ने फड़ के सानूं इह तिन्न बंदे हवाले कीते सी जी, इन्हां कोल इक कैंटर जिहड़ा उह मिलिआ जी, ਜਿਹਦੇ ਵਿੱਚ ਤਕਰੀਬਨ 11 ਗਾਵਾਂ ਸੀਗੀਆਂ ਜੀ। ਹੁਣ ਤੱਕ ਦਾ ਜਿਹੜਾ ਡਿਸਪੋਜ਼ਲ ਹੈ ਜੀ ਲੈ ਕੇ ਜਾ ਸਕੇ ਮਹਾਰਾਸ਼ਟਰ ਵਿੱਚ ਲੈ ਕੇ ਜਾਂਦੇ ਨੇ ਜੀ ਅੱਗੇ, ਬਾਕੀ ਅੰਡਰ ਰਿਮਾਂਡ ਨੇ ਸਾਡੇ ਕੋਲ, ਜਦੋਂ ਅਸੀਂ ਅਗਲੀ ਪੁੱਛਗਿੱਛ ਕਰਾਂਗੇ ਬਾਕੀ ਗੱਲਬਾਤ ਸਾਹਮਣੇ ਆਉਗੀ। ਸਰ ਜਿਹੜੇ ਤਿੰਨ ਬੰਦੇ ਫੜੇ ਹੈ ਜਿਹੜੇ ਗਾਵਾਂ ਵੇਚ ਰਹੇ ਸੀ, ਇਹ ਕੀ ਇਹਨਾਂ ਦਾ ਕਾਰੋਬਾਰ ਜੀ, ਕਦੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ, ਕੀ ਬਰਾਮਦ ਹੋਇਆ? ਕੱਲ ਜੈਨ ਜੀ ਕੱਲ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜੀ, ਸਿਵਿਲੀਅਨਸ ਨੇ ਫੜ ਕੇ ਸਾਨੂੰ ਇਹ ਤਿੰਨ ਬੰਦੇ ਹਵਾਲੇ ਕੀਤੇ ਸੀਗੇ। ਇਹਨਾਂ ਕੋਲ ਇੱਕ ਕੈਂਟਰ ਜਿਹੜਾ ਉਹ ਮਿਲਿਆ ਜੀ, ਜਿਹਦੇ ਵਿੱਚ ਤਕਰੀਬਨ 11 ਗਾਵਾਂ ਸੀਗੀਆਂ ਜੀ, ਅਤੇ ਉਹਦੇ ਤਹਿਤ ਇਹਨਾਂ 'ਤੇ 223 ਬੜਾ ਮੁਕੱਦਮਾ ਜਿਹੜਾ ਅਲੱਗ ਤੋਂ ਦਰਜ ਕਰ ਦਿੱਤਾ ਗਿਆ ਅਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਇਹ ਜਿਹੜੇ ਫੜੇ ਗਏ ਬੰਦੇ ਇਹਨਾਂ ਦੇ ਕੀ ਨਾਮ ਹੈ, ਕੀ ਪਛਾਣ ਹੈ, ਕਿੱਥੋਂ ਦੇਣ ਵਾਲੇ ਜੀ? ਇਹ ਇੱਕ ਹਰਵਿੰਦਰ ਹੈ ਜੀ, ਜਿਹੜਾ ਓਨਰ ਹੈ ਕੈਂਟਰ ਦਾ ਜੀ, ਸੀਡ ਫਾਰਮ ਦਾ ਰਹਿਣ ਵਾਲਾ ਜੀ। ਦੂਜਾ ਬ੍ਰਿਜਮੋਹਨ ਹੈ ਜੀ, ਜੋ ਡਰਾਈਵਰ ਹੈ ਜੀ, ਅਤੇ ਨਾਲ ਇਹਨਾਂ ਦੇ ਹੈਲਪਰ ਹੈ ਜੀ ਕ੍ਰਿਸ਼ਪਾਲ ਸਿੰਘ ਜੀ। ਇਹ ਮਾਲ ਕਿੱਥੇ ਲੈ ਕੇ ਜਾਂਦੇ, ਕਿੱਥੋਂ ਲੱਦਿਆ ਇਹਨਾਂ ਨੇ ਮਾਲ, ਕਿਵੇਂ ਕਾਬੂ ਹੋਇਆ? ਹੁਣ ਤੱਕ ਦਾ ਜਿਹੜਾ ਡਿਸਪੋਜ਼ਲ ਹੈ ਜੀ ਲੈ ਕੇ ਜਾ ਸਕੇ ਮਹਾਰਾਸ਼ਟਰ ਵਿੱਚ ਲੈ ਕੇ ਜਾਂਦੇ ਨੇ ਜੀ ਅੱਗੇ, ਬਾਕੀ ਅੰਡਰ ਰਿਮਾਂਡ ਨੇ ਸਾਡੇ ਕੋਲ, ਜਦੋਂ ਅਸੀਂ ਅਗਲੀ ਪੁੱਛਗਿੱਛ ਕਰਾਂਗੇ ਬਾਕੀ ਗੱਲਬਾਤ ਸਾਹਮਣੇ ਆਉਗੀ। ਜੋ ਸਿਵਿਲੀਅਨਸ ਨੇ ਫੜ ਕੇ ਸਾਨੂੰ ਇਹ ਤਿੰਨ ਬੰਦੇ ਹਵਾਲੇ ਕੀਤੇ ਸੀਗੇ, ਇਹਨਾਂ ਕੋਲ ਇੱਕ ਕੈਂਟਰ ਜਿਹੜਾ ਉਹ ਮਿਲਿਆ ਜੀ, ਜਿਹਦੇ ਵਿੱਚ ਤਕਰੀਬਨ 11 ਗਾਵਾਂ ਸੀਗੀਆਂ ਜੀ। ਹੁਣ ਤੱਕ ਦਾ ਜਿਹੜਾ ਡਿਸਪੋਜ਼ਲ ਹੈ ਜੀ ਲੈ ਕੇ ਜਾ ਸਕੇ ਮਹਾਰਾਸ਼ਟਰ ਵਿੱਚ ਲੈ ਕੇ ਜਾਂਦੇ ਨੇ ਜੀ ਅੱਗੇ, ਬਾਕੀ ਅੰਡਰ ਰਿਮਾਂਡ ਨੇ ਸਾਡੇ ਕੋਲ, ਜਦੋਂ ਅਸੀਂ ਅਗਲੀ ਪੁੱਛਗਿੱਛ ਕਰਾਂਗੇ ਬਾਕੀ ਗੱਲਬਾਤ ਸਾਹਮਣੇ ਆਉਗੀ। ਸਰ ਜਿਹੜੇ ਤਿੰਨ ਬੰਦੇ ਫੜੇ ਹੈ ਜਿਹੜੇ ਗਾਵਾਂ ਵੇਚ ਰਹੇ ਸੀ, ਇਹ ਕੀ ਇਹਨਾਂ ਦਾ ਕਾਰੋਬਾਰ ਜੀ, ਕਦੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ, ਕੀ ਬਰਾਮਦ ਹੋਇਆ? ਕੱਲ੍ਹ ਜੈਨ ਜੀ ਕੱਲ੍ਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਜੀ, ਸਿਵਿਲੀਅਨਸ ਨੇ ਫੜ ਕੇ ਸਾਨੂੰ ਇਹ ਤਿੰਨ ਬੰਦੇ ਹਵਾਲੇ ਕੀਤੇ ਸੀਗੇ। ਇਹਨਾਂ ਕੋਲ ਇੱਕ ਕੈਂਟਰ ਜਿਹੜਾ ਉਹ ਮਿਲਿਆ ਜੀ, ਜਿਹਦੇ ਵਿੱਚ ਤਕਰੀਬਨ 11 ਗਾਵਾਂ ਸੀਗੀਆਂ ਜੀ, ਅਤੇ ਉਹਦੇ ਤਹਿਤ ਇਹਨਾਂ 'ਤੇ 223 ਬੜਾ ਮੁਕੱਦਮਾ ਜਿਹੜਾ ਅਲੱਗ ਤੋਂ ਦਰਜ ਕਰ ਦਿੱਤਾ ਗਿਆ ਅਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਇਹ ਜਿਹੜੇ ਫੜੇ ਗਏ ਬੰਦੇ ਇਹਨਾਂ ਦੇ ਕੀ ਨਾਮ ਹੈ, ਕੀ ਪਛਾਣ ਹੈ, ਕਿੱਥੋਂ ਦੇਣ ਵਾਲੇ ਜੀ? ਇਹ ਇੱਕ ਹਰਵਿੰਦਰ ਹੈ ਜੀ, ਜਿਹੜਾ ਓਨਰ ਹੈ ਕੈਂਟਰ ਦਾ ਜੀ, ਸੀਡ ਫਾਰਮ ਦਾ ਰਹਿਣ ਵਾਲਾ ਜੀ। ਦੂਜਾ ਬ੍ਰਿਜਮੋਹਨ ਹੈ ਜੀ, ਜੋ ਡਰਾਈਵਰ ਹੈ ਜੀ, ਅਤੇ ਨਾਲ ਇਹਨਾਂ ਦੇ ਹੈਲਪਰ ਹੈ ਜੀ ਕ੍ਰਿਸ਼ਪਾਲ ਸਿੰਘ ਜੀ। ਇਹ ਮਾਲ ਕਿੱਥੇ ਲੈ ਕੇ ਜਾਂਦੇ, ਕਿੱਥੋਂ ਲੱਦਿਆ ਇਹਨਾਂ ਨੇ ਮਾਲ, ਕਿਵੇਂ ਕਾਬੂ ਹੋਇਆ? ਹੁਣ ਤੱਕ ਦਾ ਜਿਹੜਾ ਡਿਸਪੋਜ਼ਲ ਹੈ ਜੀ ਲੈ ਕੇ ਜਾ ਸਕੇ ਮਹਾਰਾਸ਼ਟਰ ਵਿੱਚ ਲੈ ਕੇ ਜਾਂਦੇ ਨੇ ਜੀ ਅੱਗੇ, ਬਾਕੀ ਅੰਡਰ ਰਿਮਾਂਡ ਨੇ ਸਾਡੇ ਕੋਲ, ਜਦੋਂ ਅਸੀਂ ਅਗਲੀ ਪੁੱਛਗਿੱਛ ਕਰਾਂਗੇ ਬਾਕੀ ਗੱਲਬਾਤ ਸਾਹਮਣੇ ਆਉਗੀ। ਜੋ